पंजाब ਦੇ ਅੰਦਰ ਮੌਸਮ ਦਾ ਬਦਲਿਆ ਮਿਜਾਜ। ਦੇਰ ਸ਼ਾਮ ਤੋਂ ਹੋ ਰਹੀ ਬਾਰਿਸ਼ ਨੇ ਕਿਸਾਨਾਂ ਦੇ ਚਿਹਰਿਆਂ ਤੇ ਲਿਆਂਦੀ ਖੁਸ਼ੀ। ਪੰਜਾਬ ਦੇ ਵਿੱਚ ਮੌਸਮ ਦਾ ਮਿਜਾਜ ਬਦਲਿਆ ਹੈ ਅਤੇ ਦੇਰ ਸ਼ਾਮ ਤੋਂ ਹੀ ਬਾਰਿਸ਼ ਜਿਹੜੀ ਉਹ ਲਗਾਤਾਰ ਹੁੰਦੀ ਆ ਰਹੀ ਹੈ। ਤਾਂ ਪੰਜਾਬ ਦੇ ਕਈ ਸੂਬਿਆਂ ਦੇ ਵਿੱਚ ਲਗਾਤਾਰ ਪੈ ਰਹੀ ਬਾਰਿਸ਼ ਨੇ ਜਿੱਥੇ ਧੁੰਦ ਨੂੰ ਬਿਲਕੁਲ ਹੀ ਝਾੜ ਕੇ ਰੱਖ ਦਿੱਤਾ ਹੈ, ਤਾਂ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਮੌਸਮ ਦੀ ਤਾਂ ਮੌਸਮ ਨੂੰ ਵੀ ਵਧੀਆ ਬਣਾ ਦਿੱਤਾ ਹੈ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਵਿੱਚ ਹੀ ਸਵੇਰੇ ਹੈ ਜਿਹੜੀ ਉਹ ਧੁੰਦ ਪੈ ਜਾਂਦੀ ਸੀ ਤੇ ਦਿਨ ਦੇ ਵਿੱਚ ਗਰਮੀ ਰਹਿੰਦੀ ਸੀ, ਜਿਸ ਕਾਰਨ ਸਰਦ ਗਰਮ ਜਿਹਾ ਮੌਸਮ ਚੱਲ ਰਿਹਾ ਸੀ, ਜਿਸ ਕਰਕੇ ਕਈ ਬਿਮਾਰੀਆਂ ਵੀ ਜਿਹੜੀਆਂ ਨੇ ਲੋਕਾਂ ਨੂੰ ਲੱਗ ਰਹੀਆਂ ਸਨ। ਪਰ ਇਸ ਦੇ ਵਿਚਾਲੇ ਜਿਹੜੀ ਇਹ ਬਾਰਿਸ਼ ਪੈ ਰਹੀ ਹੈ ਇਸਨੇ ਇੱਕ ਵਾਰੀ ਮੌਸਮ ਨੂੰ ਸਾਫ਼ ਕਰ ਦਿੱਤਾ ਹੈ ਤੇ ਉੱਥੇ ਹੀ ਇਸ ਬਾਰਿਸ਼ ਨੇ ਕਿਸਾਨਾਂ ਦੀਆਂ ਫਸਲਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਵੀ ਬਚਾਇਆ ਹੈ, ਜਿਸ ਦੇ ਕਰਕੇ ਕਿਸਾਨ ਬਹੁਤ ਖੁਸ਼ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਬਾਰਿਸ਼ ਦੇ ਕਾਰਨ ਉਹਨਾਂ ਦਾ ਜਿਹੜਾ ਖਾਦਾਂ ਅਤੇ ਕੀਟਨਾਸ਼ਕ ਦਵਾਈਆਂ ਦੇ ਉੱਤੇ ਖਰਚਾ ਹੋਣਾ ਸੀ ਉਹ ਬਚ ਜਾਵੇਗਾ, ਕਿਉਂਕਿ ਬਾਰਿਸ਼ ਜਿਹੜੀ ਉਹ ਇਸ ਫਸਲ ਦੇ ਲਈ ਕਾਫੀ ਜ਼ਿਆਦਾ ਲਾਹੇਵੰਦ ਹੈ। ਬਾਰਿਸ਼ ਦਾ ਤੇ ਹੁਣ ਲਾਹੇਵੰਦ ਹੈ, ਜੇ ਪਹਿਲਾਂ ਪੈ ਜਾਂਦੀ ਤੇ ਬਹੁਤ ਵਧੀਆ ਗੱਲ ਸੀਗੀ ਤੇ ਚਲੋ ਲੇਟ ਪੈ ਗਈ, ਹੁਣ ਵੀ ਥੋੜਾ ਬਹੁਤਾ ਮੌਸਮ 'ਚ ਫਰਕ ਪੈ ਜਾਏਗਾ ਤੇ ਝਾੜ ਦਾ ਫਰਕ ਪਏਗਾ, ਨਹੀਂ ਤੇ ਬਿਲਕੁਲ ਹੀ ਮੁਸ਼ਕਲ ਹੋ ਜਾਣੀ ਸੀ ਜਿੰਨੀ ਗਰਮੀ ਪੈਣ ਡੈ ਪਈ। ਹੁਣ ਤੇ ਮਤਲਬ ਪੂਰੀ ਗਰਮੀ ਆ ਗਈ ਸੀਗੀ ਤੇ ਚਲੋ ਇਹਦੇ ਨਾਲ ਹੋਰ 5-10 ਦਿਨ ਹੋ ਸਕਦਾ ਹੋਰ ਠੰਡ ਪੈ ਜਾਏ ਤੇ ਇਹਦੇ ਨਾਲ ਝਾੜ ਦਾ ਬੜਾ ਫਰਕ ਪੈ ਜਾਏ। ਇੱਕ ਆਪਾਂ ਨੂੰ ਸਪਰੇਆਂ ਦਾ ਬੜਾ ਖਰਚਾ ਬਚੂਗਾ, ਥੋੜਾ ਬਹੁਤਾ ਸਪਰੇਅ ਕਰਨੀ ਪੈਣੀ ਸੀ ਸਾਨੂੰ ਸੁੰਡੀ ਦੀ ਜਾਂ ਤੇਲੇ ਦੀ ਇਹਨਾਂ ਸਪਰੇਆਂ ਤੋਂ, ਕਿਉਂਕਿ ਅੱਗੇ ਵੀ ਖਰਚੇ ਤੇ ਅੱਗੇ ਹੀ ਬਹੁਤ ਜ਼ਿਆਦਾ ਹੋਣ ਡਿਆ ਕਿਸਾਨ ਦਾ, ਤੇ ਇਹਦੇ ਨਾਲ ਹੋਰ ਜਿੰਨਾ ਖਰਚ ਹੋ ਜਾਊਗਾ ਉਨੀ ਆਮਦਨ ਘਟ ਜਾਏਗੀ। ਇਹਦੇ ਨਾਲ ਚਲੋ ਥੋੜਾ ਬਹੁਤਾ ਫਰਕ ਪੈ ਗਿਆ ਜਾਂ ਮਹਾਰਾਜ ਚਲੋ ਗਾਂ ਮੌਸਮ ਠੀਕ ਰੱਖੇ, ਇਸ ਤਰ੍ਹਾਂ ਥੋੜੇ ਬਹੁਤੇ ਦਿਨ ਹੋਰ ਠੰਡ ਪੈ ਜਾਏ ਤੇ ਫਿਰ ਫਰਕ ਪੈ ਜਾਏਗਾ ਇਹਦਾ। ਚੜ੍ਹਦੀਕਲਾ ਟਾਈਮ ਟੀਵੀ ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ। ਸਬਸਕ੍ਰਾਈਬ ਕਰੋ ਚੜ੍ਹਦੀਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ। This program is sponsored by the Singla office, Bakersfield. For all your immigration family law needs, call or scan QR code to contact us. Rodis Inc. Million Miles with Smile, or scan QR code to contact us. Flying Bird Truck Repair, trust we build in truck repair, or scan QR code to contact us. The Masala Twist, Oxnard Fine Authentic Indian Cuisine, or scan QR code to contact us. Pizza Twist, Taste with Twist, order today, call or visit website or scan QR code to contact us. New India Market, or scan QR code to contact us. Taba Indian Cuisine, Tracy Fine Authentic Indian Cuisine in Tracy, or scan QR code to contact us. Bila Market, scan QR code to contact us. Simi Valley Family Dental Office, or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.